दूजा मैं इन्हों एक सवाल यह करना चाहना, इन्ह को 1200 रुपये वाला स्टाम्प लिखे है कि इन्हें जन्नत जाना है? अच्छा अच्छा इतने मैं मिले ने ठीक, उन्हें क्या सामने जामिया मस्जिद गौसिया सू लै चलो असा हूँ पी टी आई वोट नहीं देना, हूँ आके सारे लोग जुराम पेशा हो गए ने। मैं वही कह रहा ना कि जिले इलेक्शन तो बाद पहला वो की मके मदीने गए सन, सही कोई दुध पीने वाला है, कोई स्कूले जाने वाला है, उन्होंने कपड़े भी चाहिए ने, जुतियां भी चाहिए ने कि बच्चों कच्छे पा के उन्हें उदो आखन लो फिरो। बरतानिया की हाई कोर्ट ने फैसला दिता है डेली मेल वाला कि मियाँ नवाज शरीफ की कोई करप्शन साबित नहीं हुई, इन्हों शर्म करनी चाहिए। उन्नी की शाम को मलिक साहब को पता लगेगा वो फुल होणगे कि होरे को झुटलू फिर जे झुटलू ऐतकां नहीं फिरना। अच्छा क्योंकि पूरे पंजाब च एक ही एन ए का इलेक्शन हो रहा है, पूरे पाकिस्तान का मीडिया, और मैं तुहानू एक गल कह रहा ठीक है मरियम साहब आउणगियां ते रिकॉर्ड आवाम होएगी डस्के दे अंदर, समंदर होएगा जम्मे गफीर जिन्हों कहिंदे। अच्छा इस दफा शिकस्त दोगे फिर तो इन्हां नूं इंशाअल्लाह इबरतनाक शिकस्त। ठीक है। दूसरा मलिक साहब बड़े तालीम याफ्ता थे, कहते हैं बड़ी पढ़ी लिखी क्यादत है। ठीक है। मैं उन्होंने एक स्पीच सुन रहा सा। अच्छा वो एक पंजाबी की मिसाल है। ठीक है। दुश्मन मरे खुशी ना करिए सजना भी मर जाना, सजना भी मर जाना। अस्सलामु अलैकुम नाज़रीन, आप देख रहे हैं सियालकोट न्यूज़ और मैं हूं मुज़म्मिल भट्ट। नाज़रीन NA 75 में एक और प्रोग्राम के साथ आपकी खिदमत में हाज़िर हूं। आज जिस शख्सियत के साथ मैं आपकी मुलाकात करवाने जा रहा हूं, इनकी तकारीर ना सिर्फ तंज़ो मज़ाह से भरपूर होती हैं बल्कि नौजवानों का लहू भी गरमा देते हैं। जहाँ पर लोग इंजॉय करते हैं इनकी तकारीर को, वहीं पर वो दूसरों के जोश व जज्बे को भी बढ़ा देती है। इनका अंदाज ही बिल्कुल मुनफरिद है और आजकल NA 75 ज़िमनी इलेक्शन में ये भरपूर एक्टिव नज़र आ रहे हैं। जलसों में इनकी आपने तकारीर भी सुनी होगी। तो आज हम भरपूर फरमाइश पे इनका इंटरव्यू करने जा रहे हैं और NA 75 की मौजूदा सूरत हाल के ऊपर इनके हम ख्यालात जानेंगे। इनके डेरे के ऊपर जिस तरह पुलिस ने रेड भी की, पुलिस आई, वो सारा वाकया क्या हुआ, इस पर भी हम इनसे गुफ्तगू करेंगे। जी नाज़रीन, हमारे साथ मौजूद हैं अशफाक वाई साहब अल मारूफ बोली भट्ट साहब, साबका MPA मुस्लिम लीग नून से इनका ताल्लुक है। तो आइए इनसे आपकी मुलाकात करवाते हैं। सर बड़ा शुक्रिया थोड़े वक्त का, असी अज थोड़ा इंटरव्यू पंजाबी च ही करना चाहते ताकि जो थोड़ा एक रवायती अंदाज है असी उस अंदाज गुफ्तगू कर सके। सब तो पहले तो सानू वो तुसी जरा वाकया पेश आया रेड वाला उहदे ते जरा रोशनी डालो। बड़ी दफा तुसी तकारीर च कीती लेकिन साडे नाज़रीन जिहड़े नूं भी बहुत शुक्रिया भट्ट साहब जी। वेलकम सर। तुसी मैनूं आवाम नूं हकीकत दसन का मौका दिता। ये बहुत दिनों तो गल चल रही सी। ठीक है। जिस तरह कि तुहानू पता है लोगों को परेशान किया, कारखानेदारा नोटिस दिते, किसी के मगर टैक्स वाले लाते, बिल्कुल तरह तरह नाल जिहड़ी भी फील्ड को है उन्होंने उत्थे तंग किया। ठीक है। और फिर मैनू इतला मिली कि तुहाडे डेरे दे दुले कुछ एहलकार ने, कुछ एजेंसियां दे या पुलिस दे वो वाच कर रहे हैं। अच्छा। वो मैं इस गल नू लाइट लिया, मैं कह यार मेरे डेरा केड़ा कोई असला फैक्ट्री है सही जेड़ा आके ते कोई मैं कह, और मैं फिर मैं पता लगा कि तुहाडे डेरे ते रेड होना है। अच्छा। और मैं रूटीन तो हट के थे दो दो चार चार घंटे फालतू बैठता रहा। अच्छा, तो साइड ते नहीं होए? मैं क्यों साइड ते होवां? अच्छा। मैं की जुर्म करना? ठीक है। मैं अल्लाह की रहमत है इस शहर का मशहूर मरूफ आदमी हाँ, इतने MPA रहे हैं। बिल्कुल। और मैं कोई पागल नहीं। सही। मैनू पता है कि मैं हुकूमत पार्टी के खिलाफ निकले फ्रंट लाइन के बंदे ने उन्होंने इच्छा। बिल्कुल ऐसी गल। और मैं किस तरह कोई जुर्म करन दा या गलत काम करन दा सोच सकना जबकि मैनू पता है कि मैं तलवार की धार से टुरना पिया जो हो रहा है। बिल्कुल। खैर मैं दो चार घंटे मैं फालतू अपने डेरे बैठता रहा कि अगर ऐसी कोई गल है ठीक है तो मैं इतने आवा तो फिर आपे गल हो जाएगी। ठीक है। बहरहाल मैं इतने डेरे ही सा, मैं शाम को खाना खान घर गया। अच्छा। तो खाना खा के तो मैं अपनी निवासी नाल जरा खेड़िया मेड़िया करन लग पिया तो मैं तलाह मिली तुहाडे डेरे रेट हो गया। अच्छा। मैं फौरी अपने डेरे ते आया। ठीक है। मेरे डेरे के नाल राणा अरशद साहब के घर की जगह मार्केट बन गई। बिल्कुल। उत्थे को महल्ले के तीन मुंडे खलोते सन। अच्छा।
ਇੱਕ ਉਹਨਾਂ ਦਾ ਦੋਸਤ ਜਸਰ ਵਾਲੇ ਉਹ ਮਿਲਣ ਆਇਆ ਸੀ। ਅੱਛਾ। ਇੱਕ ਕੋ ਮੁੰਡਾ ਡਸਕੇ ਦੇ ਸਰਾਫ ਨੇ ਉਹ ਸੀ। ਠੀਕ। ਉਹਨਾਂ ਨੂੰ ਉੱਥੋਂ ਫੜ ਲਿਆ। ਅੱਛਾ। ਇਹ ਸਾਹਮਣੇ ਸੇਨ ਦੇ ਵਿੱਚ ਮੇਰਾ ਭਾਈ ਬੈਠਾ ਸੀ, ਬਿਮਾਰ ਸੀ। ਅੱਛਾ ਜੀ। ਅਤੇ ਇੱਕ ਮਹੱਲੇਦਾਰ ਇੱਕ ਰਕਸ਼ਾ ਖਿਲਾਰਦਾ ਇੱਥੇ। ਠੀਕ ਹੈ। ਉਹ ਬਹਿ ਕੇ ਆਪਸ 'ਚ ਗੱਲਾਂ ਕਰਦੇ ਸਨ, ਉਹਨਾਂ ਨੂੰ ਫੜ ਲਿਆ। ਅੱਛਾ। ਉਹਨਾਂ ਕਹੀ ਤੁਹਾਨੂੰ ਡੀ ਐੱਸ ਪੀ ਸਾਹਿਬ ਬੁਲਾਉਂਦੇ ਨੇ, ਕੋਈ ਇਨਫੋਰਮੇਸ਼ਨ ਲੈਣੀ। ਅੱਛਾ। ਅੱਗੇ ਜਾ ਕੇ ਉਹਨਾਂ ਕਿਹਾ ਗੱਡੀ 'ਚ ਬਹਿ ਜਾਓ। ਜਾ ਕੇ ਸਾਰਿਆਂ ਦੀ ਜਾਮਾ ਤਲਾਸ਼ੀ ਲਈ। ਠੀਕ ਹੈ। ਜੋ ਨਿਕਲਿਆ ਉਹ ਸਾਹਮਣੇ ਰੱਖ ਕੇ ਉਹਨਾਂ ਦੇ ਜੂਏ ਦਾ ਪਰਚਾ ਦੇ ਦਿੱਤਾ। ਅੱਛਾ। ਅਤੇ ਪੁਲਿਸ ਮੈਨ ਅੰਦਰੋਂ ਤਿੰਨ ਚਾਰ ਸ਼ਰਾਬ ਦੀਆਂ ਬੋਤਲਾਂ ਮੇਜ਼ 'ਤੇ ਰੱਖ ਕੇ ਉਹਨਾਂ ਨੂੰ ਖੜਾ ਕਰਕੇ ਅਤੇ ਉਹ ਵੀ ਤਸਵੀਰ ਖਿੱਚ ਲਈ। ਇੱਕ ਤਾਂ ਸ਼ਰਾਬ ਦਾ ਪਰਚਾ ਦੇ ਦਿੱਤਾ। ਅੱਛਾ। ਉਹ ਸਾਰੇ ਨੂੰ ਲਿਖੀ ਫੜ ਕੇ ਲੈ ਗਏ ਸਨ। ਦੋ ਵਿੱਚ ਪੀ ਟੀ ਆਈ ਦੇ ਸਨ। ਅੱਛਾ। ਪੀ ਟੀ ਆਈ ਵਾਲਿਆਂ ਨੂੰ ਜਿਹੜੇ ਬਾਹਰ ਖਲੋਤੇ ਸਨ ਉਹਨਾਂ 'ਚ ਦੋ ਪੀ ਟੀ ਆਈ ਦੇ ਸਨ। ਠੀਕ ਹੈ। ਲੇਕਿਨ ਉਹ ਜਦੋਂ ਪਰਚਾ ਹੋ ਗਿਆ ਉਹ ਜਦੋਂ ਥਾਣੇ ਬਾਹਰ ਆਏ ਨੇ ਨਾ। ਅੱਛਾ। ਇੱਥੇ ਮੈਨੂੰ ਮਿਲੇ ਨੇ। ਠੀਕ। ਉਹਨਾਂ ਕਿਹਾ ਸਾਹਮਣੇ ਜਾਮਿਆ ਮਸਜਿਦ ਗੌਸੀਆ ਸਾਨੂੰ ਲੈ ਚਲੋ, ਅਸਾਂ ਹੁਣ ਪੀ ਟੀ ਆਈ ਨੂੰ ਵੋਟ ਨਹੀਂ ਦੇਣਾ। ਅੱਛਾ। ਉਹਨਾਂ ਨੇ ਕਿਹਾ ਖਲਫ ਦੇਣੇ ਕਿ ਪੀ ਟੀ ਆਈ ਅਸੀਂ ਨੂੰ ਦੇਣਾ ਹੈ ਜੀ। ਵਟਸਐਪ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਨੋਟਿਸ ਭੇਜੇ ਜਾ ਰਹੇ ਨੇ ਲੋਕਾਂ ਨੂੰ? ਕਾਰੋਬਾਰੀ ਲੋਕ ਨੇ। ਠੀਕ ਹੈ। ਕਿਸੇ ਨੂੰ ਕਿਹਾ ਤੂੰ ਟੈਕਸ ਨਹੀਂ ਦਿੱਤਾ। ਠੀਕ ਹੈ। ਕਿਸੇ ਨੂੰ ਕਿਹਾ ਤੇਰਾ ਥੜਾ ਅੱਗੇ ਵਧੇ ਇਹਨੂੰ ਢਾਹ ਦੇਵਾਂਗੇ। ਅੱਛਾ। ਛੋਟੀਆਂ ਛੋਟੀਆਂ ਹਰਕਤਾਂ, ਸ਼ਰੀਫ ਲੋਕ ਨੇ ਕਾਰੋਬਾਰੀ। ਠੀਕ ਹੈ। ਉਹਨਾਂ ਇਹ ਸੋਚਿਆ ਆਪਣੀ ਚੁੰਡ ਛਡਾਓ। ਠੀਕ ਹੈ। ਮੈਂ ਤੁਹਾਨੂੰ ਯਕੀਨ ਦਵਾਉਣਾ। ਅੱਛਾ। ਕਿ ਜਿਹੜੇ ਆਉਂਦੇ ਨੇ ਮੁਗਲ ਬਰਾਦਰੀ ਐਲਾਨ ਕਰ ਗਈ, ਫਲਾਣੇ ਬੰਦੇ ਐਲਾਨ ਕਰ ਗਏ, ਚੰਦ ਲੋਕ ਨੇ। ਠੀਕ ਹੈ। ਜਿਹੜੇ ਪੀ ਟੀ ਆਈ ਨੂੰ ਵੋਟ ਦੇ ਸਕਦੇ ਨੇ, ਚੰਦ ਲੋਕ। ਠੀਕ ਹੋ ਗਿਆ। ਮੈਂ ਯਕੀਨ ਨਾਲ ਤੁਹਾਨੂੰ ਕਹਿੰਦਾ ਕਿ ਅਕਸਰੀਅਤ ਜਿਹੜੀ ਹੈ ਮੁਸਲਿਮ ਲੀਗ ਨੂੰ ਦੀ ਹੈ। ਠੀਕ ਹੈ। ਔਰ ਮੀਆਂ ਬਰਾਦਰਾਂ ਔਰ ਉਹਨਾਂ ਦੀ ਫੈਮਿਲੀ ਨਾਲ ਡਸਕੇ ਦੇ ਜਿਹੜੇ ਇੰਡਸਟਰੀਅਲ ਲੋਕ ਨੇ, ਇਹਨਾਂ ਦਾ ਤਾਂ ਬੜਾ ਚੋਲੀ ਦਾਮਨ ਦਾ ਸਾਥ ਰਿਹਾ। ਠੀਕ ਹੈ। ਤੁਹਾਨੂੰ ਯਾਦ ਹੋਏਗਾ ਇੱਥੇ ਡੀਜ਼ਲ ਇੰਜਨ ਬਣਦੇ ਸਨ। ਬਿਲਕੁਲ। ਫਿਰ ਇੱਕ ਟਾਈਮ ਆਇਆ ਇੰਜਨ ਦੀ ਇੰਡਸਟਰੀ 'ਤੇ ਜ਼ਵਾਲ ਆ ਗਿਆ। ਠੀਕ ਹੈ। ਅਤੇ ਉਹ ਲੋਕ ਪਰੇਸ਼ਾਨ ਹੋਏ। ਠੀਕ ਹੈ। ਉਹ ਫਿਰ ਉਹਨਾਂ ਕੋਲ ਗਏ, ਕਾਰੋਬਾਰ ਬੰਦ ਹੋ ਗਏ। ਠੀਕ। ਪੂਰਾ ਸਟੱਕ ਹੋ ਗਏ ਕੰਮ। ਬਿਲਕੁਲ। ਤੋ ਮੀਆਂ ਸਾਹਿਬ ਦੇ ਬਜ਼ੁਰਗਾਂ ਨੇ ਉਹਨਾਂ ਨੂੰ ਉਹਨਾਂ ਦੇ ਖਾਤੇ ਫੜ ਕੇ ਅਤੇ ਉਹਨਾਂ 'ਤੇ ਕਾਟਾ ਮਾਰ ਦਿੱਤਾ। ਅੱਛਾ। ਅਤੇ ਅੱਗੋਂ ਜਿਹੜਾ ਕੰਮ ਅੱਗੋਂ ਨਵਾਂ ਸ਼ੁਰੂ ਹੋਇਆ ਸੀ, ਉਹਨਾਂ ਨੇ ਕਿਹਾ ਬਈ ਇਹ ਹੋਰ ਮਾਲ ਲੈ ਜਾਓ, ਜਾਓ ਜਾ ਕੇ ਆਪਣੇ ਕਾਰੋਬਾਰ ਕਰੋ, ਪਿਛਲਾ ਤੁਹਾਡੇ ਕੋਲੋਂ ਕੱਖ ਨਹੀਂ ਲੈਣਾ। ਅੱਛਾ। ਅਤੇ ਅੱਗੋਂ ਕੰਮ ਕਰੋ। ਠੀਕ ਹੈ। ਸੋ ਮੈਂ ਸਮਝਣਾ ਜਿਹਦੇ 'ਚ ਕੋ ਗੈਰਤ ਏ, ਗੈਰਤ ਈਮਾਨ ਨਹੀਂ, ਬੰਦਾ ਕਿਸ ਤਰ੍ਹਾਂ ਉਹਨਾਂ ਨਾਲ ਬੇਵਫਾਈ ਕਰ ਸਕਦਾ। ਠੀਕ। ਔਰ ਮੈਂ ਸਿਆਸਤ 'ਚ ਇਹ ਸਿੱਖਿਆ, ਇੱਕ ਪਾਰਟੀ ਦੇ ਨਜ਼ਰੀਆਤੀ ਲੋਕ ਹੁੰਦੇ ਨੇ। ਬਿਲਕੁਲ। ਦੂਸਰਾ ਮੁਹੱਬਤਾਂ ਨਾਲ ਲੋਕ ਵੋਟ ਦਿੰਦੇ ਨੇ। ਅਸੀਂ ਗੱਲ ਪਰਚੇ ਕਰਾ ਕੇ, ਥਰੈਟ ਕਰਕੇ, ਧਮਕੀਆਂ ਦੇ ਕੇ। ਠੀਕ ਹੈ। ਇਹ ਤਾਂ ਸਾਰਾ ਕੁਝ ਕਰ ਲਿਆ, ਕਿਸੇ ਨੂੰ ਕਿਹਾ ਇਕੱਠ ਕਰਾ, ਕਿਸੇ ਨੂੰ ਕਿਹਾ ਸਾਡੇ ਨਾਲ ਚੱਲ, ਫੋਟੋ ਖਿਚਾ, ਫੇਸਬੁੱਕ 'ਤੇ ਲਵਾ, ਇਹ ਕਰ, ਉਹ ਕਰ। ਅਤੇ ਜਦੋਂ ਅੰਦਰ ਜਾਣਾ ਇਕੱਲਿਆਂ ਵੋਟ ਪਾਉਣ। ਠੀਕ ਹੈ। ਉਹ ਜਿਹੜਾ ਇੰਨੇ ਦਿਨਾਂ ਤੋਂ ਪਰੇਸ਼ਾਨ ਹੈ, ਜਿਹਨੂੰ ਮੱਠਾ ਮੱਠਾ ਡੋਜ਼ ਦਿੰਦੇ ਨੇ ਅਤੇ ਫਿਰ ਸਿਰਾ ਥਰੈਟ ਕਰਦੇ ਰਹੇ ਨੇ। ਹਾਂਜੀ। ਠੀਕ। ਉਹ ਜਿਸ ਲਈ ਅੰਦਰ ਜਾਣਾ ਨਾ। ਠੀਕ। ਉਹਦਾ ਸਾਰਾ ਗੁੱਸਾ ਉਹਨੇ ਮੋਹਰ ਲਾ ਕੇ ਸ਼ੇਰ 'ਤੇ ਕੱਢਣਾ। ਅੱਛਾ। ਹਾਂਜੀ। ਠੀਕ। ਵੇਖ ਲੈਣਾ ਉਹਨੇ। ਅੱਛਾ। ਜ਼ਿਮਨੀ ਇਲੈਕਸ਼ਨ ਸ਼ੁਰੂ ਹੋਇਆ ਉਦੋਂ ਹੀ ਕਿਉਂ ਮੁਸਲਿਮ ਲੀਗੀ ਲੋਕ ਜਿਹੜੇ ਨੇ ਉਹ ਕਾਨੂੰਨ ਦੀਆਂ ਵਾਇਲੇਸ਼ਨਾਂ ਕਰਨ ਲੱਗ ਪਏ ਨੇ? ਕੋਈ ਜਿਹੜਾ ਨਾ ਜੂਏ ਕਹਿੰਦੇ ਨੇ ਕਰਾ ਰਿਹਾ, ਕਿਸੇ ਦੇ ਕੋਲ ਨਸ਼ਾ ਨਿਕਲ ਰਿਹਾ, ਕੋਈ ਕੋਈ ਜੁਰਮ ਕਿਸੇ ਕੋਲ ਅਸਲਾ ਨਿਕਲ ਰਿਹਾ, ਕੋਈ ਇਸ ਤਰ੍ਹਾਂ ਦੇ ਜੁਰਮ ਜ਼ਿਮਨੀ ਇਲੈਕਸ਼ਨ ਅਨਾਊਂਸ ਹੋਣ ਤੋਂ ਬਾਅਦ ਹੀ ਕਿਉਂ? ਨਹੀਂ, ਹਕੂਮਤ ਕਿਹਦੀ ਹੈ? ਪੀ ਟੀ ਆਈ ਦੀ, ਇਮਰਾਨ ਖਾਨ ਸਾਹਿਬ ਦੀ। ਅਤੇ ਜੇ ਏਡੇ ਜੁਰਮ ਹੁੰਦੇ ਨੇ ਪੇ, ਠੀਕ ਹੈ, ਗੌਰਮੈਂਟ ਵੀ ਇਹਨਾਂ ਦੀ ਹੈ। ਸਹੀ ਹੈ। ਅਤੇ ਇਹਨਾਂ ਫੜੇ ਕਿਉਂ ਨਹੀਂ? ਠੀਕ ਹੈ। ਜੇ ਇਹਨਾਂ ਦੇ ਮੁਖਾਲਫ ਮੈਨੂੰ ਲਾ ਲਓ, ਮੇਰੇ ਡੇਰੇ ਤੋਂ ਬੰਦੇ ਫੜ ਕੇ ਜੂਏ ਦਾ ਪਰਚਾ ਦੇ ਦਿੱਤਾ। ਠੀਕ ਹੈ। ਅਤੇ ਜੇ ਐਸੀ ਕੋਈ ਗੱਲ ਹੈ ਤਾਂ ਫੜਿਆ ਕਿਉਂ ਨਹੀਂ? ਸਹੀ ਹੈ। ਅਤੇ ਜੇ ਰੇਡ ਕੀਤਾ ਤਾਂ ਫਿਰ ਲੱਭਾ ਕੀ ਹੈ? ਠੀਕ ਹੋ ਗਿਆ। ਕੋਈ ਐਸੀ ਗੱਲ ਨਹੀਂ, ਇੱਕ ਪ੍ਰੋਪੋਗੈਂਡਾ ਹੈ। ਠੀਕ। ਅਤੇ ਹੁਣ ਆ ਕੇ ਸਾਰੇ ਲੋਕ ਜੁਰਮ ਪੇਸ਼ਾ ਹੋ ਗਏ ਨੇ? ਮੈਂ ਉਹ ਕਹਿ ਰਿਹਾ ਨਾ ਕਿ ਜ਼ਿਮਨੀ ਇਲੈਕਸ਼ਨ ਤੋਂ ਬਾਅਦ ਪਹਿਲਾਂ ਉਹ ਕੀ ਉਹ ਮੱਕੇ ਮਦੀਨੇ ਰਹਿ ਗਏ ਸਨ? ਸਹੀ ਹੈ ਜੀ। ਠੀਕ। ਅਤੇ ਇਨ ਕੇਸ ਅਗਰ ਕੋਈ ਬੰਦਾ ਜੁਰਮ ਕਰ ਰਿਹਾ ਹੈ, ਠੀਕ ਹੈ, ਇਹ ਉਹਦੀ ਸਰਕੋਬੀ ਨਹੀਂ ਕਰ ਸਕੇ, ਠੀਕ, ਇਹਨਾਂ ਨੂੰ ਗੌਰਮੈਂਟ 'ਚ ਰਹਿਣ ਦਾ ਕੋਈ ਹੱਕ ਨਹੀਂ। ਠੀਕ ਹੈ। ਇਹਦਾ ਮਤਲਬ ਇਹਨਾਂ ਦੀ ਮੈਨੇਜਮੈਂਟ ਕਮਜ਼ੋਰ ਹੈ। ਨਹੀਂ, ਉਹ ਤਾਂ ਖਾਨ ਸਾਹਿਬ ਨੇ ਕੰਟਰੋਲ ਨਹੀਂ ਕਰ ਸਕਦਾ। ਮੈਂ ਮਾਫੀਆ ਅੱਗੇ ਕਮਜ਼ੋਰ ਨਹੀਂ ਪੈਣਾ, ਮੈਂ ਡਟ ਕੇ ਖੜਾ ਵਾਂ ਮਾਫੀਆ ਨੂੰ ਝੁਕਾ ਕੇ ਛੜਾ ਕੇ। ਕਿਹੜਾ ਮਾਫੀਆ? ਆ ਜਿਹੜੇ ਮਹਿੰਗਾਈਆਂ ਕਰਦਾ ਪਿਆ ਤਾਂ ਜਿਹੜਾ ਦੂਸਰੀ ਸਾਰੇ ਗੈਰ ਕਾਨੂੰਨੀ ਹੱਥ ਕੰਡੇ ਕਰ ਰਹੇ ਨੇ। ਅਤੇ ਵਟਸਐਪ ਕੌਣ ਕਰ ਰਿਹਾ? ਠੀਕ ਹੈ।
चीनी दे अरबा रुपए खा के जहांगीर तरीन बाहर नस गया। इन्होंने बड़ी बाइज्जत उन्होंने रवाना किया। अच्छा, आटा है इन्होंने बुजरा शामिल ने। ठीक है, हर जगह वेखो एक थानेदार होंदा वो पब्लिक को डायरेक्ट पैसे लेंदा। ठीक है, एक थानेदार बड़ा साफ सुथरा होंदा, कहिंदा मैं तो बड़ा ईमानदार हाँ। लेकिन जेडे थले छोटे थानेदार ने उन्होंने कहिंदा जिन्ने लवोगे अद्धे मैनू देने जी, टोपी थले पैसे रख दियो, आए वो थानेदार। समझ गए हो गल? कारकरदगी तुसीं किस तरह देखते हो, किस तरह की हुकूमत सानू, क्योंकि पीटीआई तो बड़े कॉन्फिडेंट नवाने ने 72 साल 73 साल तारीख दे विच पहला ईमानदार लीडर और इन्ना साफ सुथरा लीडर सानू मिलिया। बस जबानी जमा खर्चे। अच्छा, की रिलीफ मिलिया है पब्लिक नू तुसीं दसो? ठीक है, आटा 30-35 रुपए किलो तो कितने चला गया है। अच्छा, चीनी 50-55 रुपए किलो तो कितने चली गई है। अच्छा, बिजली फी यूनिट ठीक है एक हर महीने बदल रही है, गैस महंगी हो गई है, पेट्रोल 65 रुपए लीटर तो ठीक है, अजकल मेरे हाल 100 रुपए लीटर हो गया है। बिल्कुल 110 गया। ये वो चीज़ा ने अगर इन्हों के उत्ते कंट्रोल हो आवाम नू रिलीफ मिलता है, महंगाई घटती है। ठीक है, तो मगरों वजीर आजम साहब मशवरा ये देंगे ने अपने खर्चे घटा लो। ठीक, जिदे 5 बच्चे ने कोई दुध पीने वाला है, कोई स्कूले जाने वाला है, उन्होंने कपड़े भी चाहिए ने, जुतियां भी चाहिए ने, कि बच्चों को कच्छे पा के उन्हें उदो आखन लो फिरो तुसी। सही, लोगों की जरूरियात ने उन्होंने रिलीफ मिलना चाहिए। अगर आवाम इमरान खान साहब की गौरमेंट च रिलीफ मिलता ठीक है, तो तुसी डिस्के पे वेंदे हो, नून लीग के जलसे वेख रहे हो। सही, जे रिलीफ मिलिया होंदा तो लोग इस तरह ना करते, लोग इन्होंने एप्रीशिएट करते। ठीक है, तो लोग तो तंग पे ने, एक माई सी ना ठीक है, उन्हें नवी जुती ले ली। अच्छा, पुराने बंदे पता जे नवी चीज नु बड़ा संभाल के इस्तेमाल करते। बिल्कुल बिल्कुल, तो अम्मा उरी किते जा रहे सन ते बारिश शुरू हो गई। अच्छा, उन्हें कहा मेरी तो सोहनी जुती है तिले वाली भिज गई तो खराब हो जाए। अच्छा, उन्हें जुती तय करके तो उत्ते सिर पे रख ली, तो जुती नु किते गोया लगा। ठीक, जिसल बारिश हुई तो हूँ जाहर है गोया भी बिल्कुल खुर के आना, गोहे वाला पानी डिगे ना, तो अम्मा ने वेखिया मेरे चिट्टे कपड़े तो गोहे वाला पानी पिया हों। ठीक है, तो अम्मा ने यह ना पता लगा कि जुती में गोया लगा है। उन्हें समान वाल वेखिया, उन्हें कह रहा बाबा अरशा तो बड़िया बड़िया वेखिया ने, पर एडी गंदी बारिश ठीक हिसाब इन्हों का तुम वेख ही रहे हो, हुकूमत बड़िया जाते हो, लोगों के इंटरव्यू करते हो, बिल्कुल सियासी लोगों को जानते हो, कारोबारी लोगों को जानते हो, आम आदमी को जानते हो, तुम मैं अपनी ईमानदारी ना दसो। ठीक, किसी ने तुम्हें कहा कि असं इस गौरमेंट च बड़े खुश हाँ, बड़े खुशहाल हाँ। ठीक है, चीखा निकल गई ने लोगों दियाँ। अच्छा, और एडी डटाई ना लगो गल करते ने, कारकरदगी कोई नहीं। ठीक, जिस तरह नवाज शरीफ साहब न उन्होंने फैमिली नू लुट लिया लुट लिया लुट लिया लुट लिया। ठीक, की लुट लिया? NRO नहीं दूंगा, NRO नहीं दूंगा। NRO मंगया किन्ने में? सही, और मैं समझना इन्होंने जो भी कर लिया अदालतां च फैसले करवा ले। ठीक है, जो भी होया ज्यादती हो। ठीक, एक बारिश का कतरा पहला आया। अच्छा, जिन्हें सारा कुछ तो छड़े। अच्छा, बरतानिया की हाई कोर्ट ने फैसला दिता है डेली मेल वाला कि मियाँ नवाज शरीफ की कोई करप्शन साबित नहीं हुई, इन्हों शर्म करनी चाहिए। ब्रॉडशीट वाले जिन्होंने पैसे भी दिते, जुर्माना भी अदा करना पाया पाकिस्तान जी। ठीक, अच्छा अगर इस तरह परफॉर्मेंस है तो मल्ली साहब क्यों इन्हें कॉन्फिडेंट हो, तो कहने लगे कि 80-20 इलेक्शन हो चुके हैं, 20% रह गया नून लीग वाल, 80% लोग साढ़े वाल, एक तरफा इलेक्शन हो गया। देखो मेरी सुनो, जिसले तुसी वेखिया होना है जिसले बलदियाती इलेक्शन होंदा है ठीक है, तो एक वार्ड च 5-6 बंदे इलेक्शन लड़दे होंदे ने। ठीक है, वो जेड़ा भी आवाम को जांदा है आवाम कहिंदे ने भाई जी तुहाडे ही आ। अच्छा, तो जिन्ने शाम नूं इलेक्शन वाले दिन 14 वोट ले होंदे ने ना, उन्हूं भी पता होंदा मैं जित जाणा है। अच्छा, ये 19 दी शाम नूं मल्ली साहब नूं पता लगेगा। ठीक, ओह फुल होणगे कि ओरे को झुरलू फिर जे, झुरलू ऐतकां नहीं फिरना। अच्छा, क्योंकि पूरे पंजाब च एक ही एनए का इलेक्शन हो रहा है, पूरे पाकिस्तान का मीडिया, इंटरनेशनल मीडिया,
ਕਿਆਦਤਾਂ ਹਰ ਪਾਰਟੀ ਦੀਆਂ ਇੱਥੇ ਮੌਜੂਦ ਹੋਣੀਆਂ ਨੇ ਤੇ ਇੰਨਾ ਪ੍ਰੈਸ਼ਰ ਅਗਰ ਇਲੈਕਸ਼ਨ ਵਾਲਾ ਤੇ ਆਰਟੀਐਸ ਬੈਠ ਨਹੀਂ ਸਕ ਜਾਏਗਾ ਜਿਵੇਂ 2018 ਚ ਬੈਠਿਆ ਸੀ ਉਦੋਂ ਵੀ ਪ੍ਰੈਸ਼ਰ ਸੀ ਸਾਰਾ ਇਲੈਕਸ਼ਨਾਂ ਦਾ ਹਾਂਜੀ ਠੀਕ ਆਰਟੀਐਸ ਸਿਸਟਮ ਬੈਠ ਗਿਆ ਸੀ ਇਸ ਦਫਾ ਬੈਠ ਸਕਦਾ ਕਿ ਤੁਸੀਂ ਰਿਜ਼ਲਟ ਲੇਟ ਹੋ ਜਾਏ ਨਹੀਂ ਐਤਕਾ ਨਹੀਂ ਲੇਟ ਹੋਣਾ ਅੱਛਾ ਭਾਵੇਂ ਅੱਧੀ ਰਾਤ ਹੋ ਜਾਏ ਲੋਕਾਂ ਨੇ ਰਿਜ਼ਲਟ ਲੈ ਕੇ ਬਾਹਰ ਆਉਣਾ ਅੱਛਾ ਰਿਜ਼ਲਟ ਪਹਿਲਾਂ ਹੀ ਲੰਪਾਂ ਦਾ ਤੇ ਗੈਸਾਂ ਦਾ ਬੰਦੋਬਸਤ ਕੀਤਾ ਹੈ ਅੱਛਾ ਠੀਕ ਪੈਰਾ ਵੀ ਦਿਓਗੇ ਹਾਂਜੀ ਮਰੀਅਮ ਸਾਹਿਬ ਆ ਰਹੀਆਂ ਨੇ ਤੁਹਾਡੇ ਇਸ ਹਲਕੇ ਦੇ ਵਿੱਚ ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਹਵਾਲੇ ਨਾਲ ਮੈਂ ਇਹ ਵੇਖ ਰਿਹਾ ਕਿ ਪਬਲਿਕ ਨੂੰ ਸ਼ਦੀਦ ਉਹਨਾਂ ਦਾ ਇੰਤਜ਼ਾਰ ਹੈ ਅੱਛਾ ਔਰ ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਠੀਕ ਹੈ ਮਰੀਅਮ ਸਾਹਿਬ ਆਉਣਗੀਆਂ ਤੇ ਰਿਕਾਰਡ ਆਵਾਮ ਹੋਏਗੀ ਡਸਕੇ ਦੇ ਅੰਦਰ ਸਮੁੰਦਰ ਹੋਏਗਾ ਜੰਮੇ ਗਫੀਰ ਜਿਹਨੂੰ ਕਹਿੰਦੇ ਨੇ ਅੱਛਾ 13 ਨੂੰ ਆ ਰਹੇ ਨੇ ਠੀਕ ਹੈ ਅੱਜ ਕਿੰਨੀ ਤਰੀਕ ਹੈ ਕੱਲ੍ਹ ਆ ਰਹੇ ਨੇ ਕੱਲ੍ਹ ਆ ਰਹੇ ਨੇ ਨਕਸ਼ਾ ਵੇਖ ਲਿਆ ਜੀ ਠੀਕ ਹੈ ਉਹ ਇਲੈਕਸ਼ਨ ਹੈ ਕੱਲ੍ਹ ਉਹ ਆਏ ਅਤੇ ਇਲੈਕਸ਼ਨ ਇਹਨਾਂ ਦੀ ਛੁੱਟੀ ਹੋ ਜਾਏ ਠੀਕ ਹੈ ਇਹ ਮੈਂ ਤੁਹਾਨੂੰ ਬੜੇ ਯਕੀਨ ਨਾਲ ਕਹਿ ਰਿਹਾ ਠੀਕ ਅਸੀਂ ਦੇਖੋ ਇਹ ਤਾਂ ਕਹਿੰਦੇ 30 ਸਾਲਾਂ 'ਚ ਇਹਨਾਂ ਨੇ ਮੁਲਕ ਬਰਬਾਦ ਕਰ ਦਿੱਤਾ ਇਹਨਾਂ ਦਾ ਵਾਲਿਦ ਜਿਹੜਾ ਮੁਲਕ ਬਰਬਾਦ ਕਰਕੇ ਬਾਹਰ ਚਲਾ ਗਿਆ ਅਤੇ ਹੁਣ ਆਵਾਮ ਜਿਹੜੀ ਉਹ ਇਹਨਾਂ ਨੂੰ ਰਿਜੈਕਟ ਕਰ ਚੁੱਕੀ ਹੈ ਨਹੀਂ ਮੁਲਕ ਬਰਬਾਦ ਕੀ ਕੀਤਾ ਉਹਨਾਂ ਦੇ ਵਕਤ ਉਹਨਾਂ ਦੀ ਹਕੂਮਤ 'ਚ ਠੀਕ ਹੈ ਮੋਟਰਵੇ ਦਾ ਜਾਲ ਵੇਚ ਰਿਹਾ ਸੀ ਸੜਕਾਂ ਦਾ ਜਾਲ ਵੇਚ ਰਿਹਾ ਸੀ ਬੜੇ ਬੜੇ ਪ੍ਰੋਜੈਕਟ ਜਿਹੜੇ ਨੇ ਤੁਸੀਂ ਦੇਖੋ ਕਿ ਡਸਕੇ ਦਾ ਸਿਵਲ ਹਸਪਤਾਲ ਠੀਕ ਹੈ ਇੱਕ ਵਕਤ ਇਹ ਜਿੰਝ ਸੀ ਜਿਵੇਂ ਘੋੜਿਆਂ ਦਾ ਸਤਬਲ ਹੁੰਦਾ ਹੈ ਅੱਛਾ ਅਤੇ ਅੱਜ ਉਹ ਪੰਜਾਬ 'ਚ ਪਹਿਲੇ ਨੰਬਰ 'ਤੇ ਦੂਜੇ ਨੰਬਰ 'ਤੇ ਆ ਰਿਹਾ ਠੀਕ ਹੈ ਇਹ ਕਾਰਕਰਦਗੀ ਹੈ ਮੀਆਂ ਸ਼ਬਾਜ਼ ਸ਼ਰੀਫ ਦੀ ਠੀਕ ਹੈ ਜਿਸਲੇ ਮੀਆਂ ਸਾਹਿਬ ਨੇ 2013 'ਚ ਹਕੂਮਤ ਸੰਭਾਲੀ ਠੀਕ ਹੈ ਤੁਸੀਂ ਇਮਾਨਦਾਰੀ ਨਾਲ ਦੱਸੋ ਲੋਡ ਸ਼ੈਡਿੰਗ ਦਾ ਕੀ ਹਾਲ ਸੀ 18-20 ਘੰਟੇ ਤਕਰੀਬਨ 18-18 ਘੰਟੇ ਬਿਲਕੁਲ ਸ਼ਹਿਰਾਂ 'ਚ ਵੀ 12-12 14-14 ਘੰਟੇ ਪਿੰਡਾਂ 'ਚ 18-18 ਘੰਟੇ ਉਹਦੇ ਬਾਅਦ ਇੱਕ ਇਮਾਨਦਾਰੀ ਦੀ ਬਾਤ ਹੈ ਜਦੋਂ ਉਹਨਾਂ ਆਪਣਾ ਟਨਿਓਰ ਗੁਜ਼ਾਰਿਆ ਅਤੇ ਜਿੰਨੀ ਬਿਜਲੀ ਘੱਟ ਸੀ ਉਹ ਸਿਸਟਮ 'ਚ ਆਈ ਕਿ ਨਾ ਆਈ ਪ੍ਰੋਜੈਕਟ ਨਵੇਂ ਬਿਜਲੀ ਪੈਦਾ ਕਰਨ ਵਾਲੇ ਬਣੇ ਕਿ ਨਾ ਬਣੇ ਉਹਨਾਂ ਨੇ ਮਹਿੰਗੇ ਮਨਸੂਬੇ ਲਾ ਗਏ ਨੇ ਸਾਡੇ ਪਾਸ ਉਹ ਇੰਨੀ ਬਿਜਲੀ ਚਾਹੀਦੀ ਨਹੀਂ ਜਿੰਨੀ ਬਣਾਈ ਜਾ ਰਹੇ ਨੇ ਉਹ ਸਾਡੇ ਤੋਂ ਉੱਤੇ ਬੋਝ ਬਣੀ ਜਾ ਰਹੀ ਹੈ ਇਹਨਾਂ ਕੋਲੋਂ ਮੈਨੇਜ ਨਾ ਹੋਵੇ ਤਾਂ ਉਦੋਂ ਨਹੀਂ ਸੀ ਮਹਿੰਗੀ ਬਿਜਲੀ ਮਹਿੰਗੇ ਮਨਸੂਬੇ ਲਾ ਗਏ ਨੇ ਅਤੇ ਬਿਜਲੀ ਇਹਨਾਂ ਨਾਲੋਂ ਅੱਧੇ ਰੇਟ 'ਤੇ ਸੀ ਸਹੀ ਬਲਕਿ ਅੱਧੇ ਤੋਂ ਵੀ ਘੱਟ ਸੀ ਸਹੀ ਇਹਨਾਂ ਫਿਰ ਕੀ ਕੀਤਾ ਠੀਕ ਹੈ ਜਾਂ ਤਾਂ ਮਹਿੰਗੇ ਮਨਸੂਬੇ ਲਾਉਂਦੇ ਠੀਕ ਬਿਜਲੀ ਮਹਿੰਗੀ ਹੁੰਦੀ ਉਹਨਾਂ ਦੇ ਦੌਰੇ 'ਚ ਸਹੀ ਉਹਨਾਂ ਨੇ ਮਹਿੰਗੇ ਮਨਸੂਬੇ ਲਾਏ ਸਸਤੇ ਲਾਏ ਆਵਾਮ ਨੂੰ ਤਾਂ ਰਿਲੀਫ ਮਿਲਿਆ ਨਾ ਤੁਸਾਂ ਕੀ ਦਿੱਤਾ ਤੁਸਾਂ ਤਾਂ ਆਵਾਮ ਦੀ ਜਾਨ ਕੱਢ ਲਈ ਹੈ ਪੜ੍ਹ ਕੇ ਠੀਕ ਮੈਨੂੰ ਇਹ ਦੱਸੋ ਜਿਹੜੇ ਬੰਦੇ ਦੀ 20,000 25,000 30,000 ਵੀ ਤਨਖਾਹ ਹੈ ਜਿਹਦੇ 4 ਬੱਚੇ ਨੇ ਮੀਆਂ ਬੀਵੀ ਨੇ ਉਹ ਕਿਸ ਤਰ੍ਹਾਂ ਆਪਣੇ ਘਰ ਨਹੀਂ ਉਹ ਤਾਂ ਖਾਨ ਸਾਹਿਬ ਵੀ ਕਹਿੰਦੇ ਨੇ ਕਿ 2 ਲੱਖ 'ਚ ਮੇਰਾ ਵੀ ਗੁਜ਼ਾਰਾ ਨਹੀਂ ਹੁੰਦਾ ਉਹ ਤਾਂ ਉਹਨਾਂ ਨੂੰ ਫਿਰ ਆਵਾਮ ਦਾ ਵੀ ਤਾਂ ਅਹਿਸਾਸ ਹੋਏਗਾ ਨਾ ਉਹਨਾਂ ਦਾ 2 ਲੱਖ 'ਚ ਨਹੀਂ ਹੁੰਦਾ ਤਾਂ ਤੁਹਾਡਾ ਤਾਂ ਬੱਚਾ ਵੀ ਕੋਈ ਨਹੀਂ ਹੈ ਜੇ ਇੱਥੇ ਪਾਕਿਸਤਾਨ 'ਚ ਠੀਕ ਕੀ ਆਉਂਦੇ ਨੇ ਅਤੇ ਜਿਨ੍ਹਾਂ ਦੇ 4-4, 5-5 ਬੱਚੇ ਨੇ ਗਰੀਬ ਲੋਕਾਂ ਦੇ ਠੀਕ ਉਹ ਕਿਸ ਤਰ੍ਹਾਂ ਮੈਨੇਜ ਕਰਨਗੇ ਉਹ ਪਰੇਸ਼ਾਨ ਨੇ ਠੀਕ ਜੇ ਕੋਈ ਕਿਰਾਏ ਦੇ ਘਰ 'ਤੇ ਰਹਿੰਦਾ ਉਹ ਘਰ ਦਾ ਕਿਰਾਇਆ ਦੇਵੇ ਤਾਂ ਉਹਦੇ ਘਰ ਦਾ ਗਰੋਸਰੀ ਨਹੀਂ ਪੂਰੀ ਹੁੰਦੀ ਠੀਕ ਐਵੇਂ ਜ਼ਬਾਨੀ ਜਮ੍ਹਾਂ ਖਰਚੇ ਠੀਕ ਇਹ ਨਾਕਾਮ ਹਕੂਮਤ ਹੈ ਨਾਕਾਮ ਟੁੱਲ ਹੈ ਇਸ ਦਫ਼ਾ ਸ਼ਿਕਸਤ ਦਿਓਗੇ ਫਿਰ ਇੱਥੋਂ ਇਹਨਾਂ ਨੂੰ ਇਨਸ਼ਾ ਅੱਲਾ ਇਬਰਤਨਾਕ ਸ਼ਿਕਸਤ ਠੀਕ ਹੈ ਅੱਛਾ ਮਲਦੀ ਸਾਹਿਬ ਦਾ ਲੋਕ ਇਹ ਕਹਿੰਦੇ ਨੇ ਕਿ ਮਾਸ਼ਾਅੱਲਾ ਪੜ੍ਹੀ ਲਿਖੀ ਕਿਆਦਤ ਹੈ ਉਹਨਾਂ ਨੂੰ ਇਸ ਦਫ਼ਾ ਮੌਕਾ ਮਿਲਣਾ ਚਾਹੀਦਾ ਤਾਂ ਕਿ ਹਲਕੇ ਦੀ ਤਕਦੀਰ ਬਦਲ ਸਕਣ ਅਤੇ ਜਿਹੜੀ ਮੁਕਾਬਲੇ 'ਤੇ ਸਾਡੀ ਬੇਟੀ ਹੈ ਠੀਕ ਹੈ ਇਹ ਅਨਪੜ੍ਹ ਹੈ ਸਹੀ ਮਲਦੀ ਸਾਹਿਬ ਨੇ ਬਹੁਤੀ ਪੜ੍ਹੀ ਹੈ ਅੱਛਾ MBA ਕੀਤਾ ਹੈ ਮਾਸ਼ਾਅੱਲਾ ਦੂਸਰਾ ਮਲੀ ਸਾਹਿਬ ਬੜੇ ਤਾਲੀਮ ਯਾਫਤਾ ਅਤੇ ਕਹਿੰਦੇ ਨੇ ਬੜੀ ਪੜ੍ਹੀ ਲਿਖੀ ਕਿਆਦਤ ਹੈ ਠੀਕ ਹੈ ਮੈਂ ਉਹਨਾਂ ਦੀ ਇੱਕ ਸਪੀਚ ਸੁਣ ਰਿਹਾ ਸਾਂ ਅੱਛਾ ਉਹ ਇੱਕ ਪੰਜਾਬੀ ਦੀ ਮਿਸਾਲ ਹੈ ਠੀਕ ਹੈ ਦੁਸ਼ਮਣ ਮਰੇ ਖੁਸ਼ੀ ਨਾ ਕਰੀਏ ਸਜਣਾ ਵੀ ਮਰ ਜਾਣਾ ਅਤੇ ਇਹ ਮਲੀ ਸਾਹਿਬ ਕਹਿ ਰਹੇ ਨੇ ਉਹ 4 ਸਾਲ ਜ਼ਾਰੇ ਸ਼ਾਹ 4 ਟਨਿਓਰ ਰਿਹਾ ਠੀਕ ਹੈ ਅਤੇ ਉਹ ਇਹ ਸੜਕ ਨਾ ਬਣਾ ਸਕਿਆ ਅਤੇ ਹੁਣ ਉਹ ਜਹੰਨਮ 'ਚੋਂ ਆ ਕੇ ਬਣਾਏਗਾ ਮੈਂ ਇੱਕ ਸਵਾਲ ਕਰਨਾ ਇਹਨਾਂ 'ਤੇ ਪਹਿਲਾਂ ਤਾਂ ਤੁਸੀਂ ਇੱਕ ਬਿਮਾਰ ਜ਼ੇਨ ਹੋ ਠੀਕ ਕੋਈ ਬਾਸ਼ੌਰ ਬਾਗੈਰਤ ਬਾਇੱਜ਼ਤ ਆਦਮੀ ਠੀਕ ਹੈ ਜਿਹੜਾ ਬੰਦਾ ਦੁਨੀਆ ਤੋਂ ਚਲਾ ਗਿਆ ਉਹਦੇ ਮੁਤਲਕ ਐਸੀ ਗੱਲ ਨਹੀਂ ਕਰਦਾ ਜੇ ਤੁਸੀਂ ਇਹ ਕੀਤੀ ਹੈ ਤਾਂ ਮੇਰਾ ਖਿਆਲ ਹੈ ਜਿਹੜੇ ਬਾਸ਼ੌਰ ਲੋਕ ਨੇ ਉਹ ਤੁਹਾਡੀ ਜ਼ੇਹਨੀ ਹਾਲਤ ਦਾ ਅੰਦਾਜ਼ਾ ਬਖੂਬੀ ਲਗਾ ਸਕਦੇ ਨੇ ਠੀਕ ਦੂਜਾ ਮੈਂ ਇਹਨਾਂ ਨੂੰ ਇੱਕ ਸਵਾਲ ਇਹ ਕਰਨਾ ਚਾਹੁੰਦਾ ਇਹਨਾਂ ਕੋਲ
1200 रुपए वाला स्टाम ले है कि इन्हें जन्नत च जाना है। अच्छा, रहम करें ते बख्शे जामन मैं वर्गे मुंह काले हूं ते जारे शाओ वे। ठीक, जिन्हें अपनी सियासी जिंदगी च हजारां लोगों नू रोजगार उन्हां दे बच्चियां नू मुलाजमतां शौक सी शाह साहब नू लोगों दे ओ पिंड जिहड़े बैक एरिए सन जिथे पैदल जाना मुश्किल सी उत्थे पक्कियां सड़कां सैकड़े पिंडां च सूई गैस पता नहीं हुंदा किहड़ा अमल तो सारी उम्र खिदमत कीती है लोगों की होरे किसे गरीब दे घर जारे शाह दी वसातत नाल ਉਹਨਾਂ ਦੇ ਘਰ ਦਾ ਚੁੱਲ੍ਹਾ ਬਲਦਾ ਹੋਵੇ ਤੇ ਅੱਲਾ ਉਹਨੂੰ ਉਸੇ ਨੇਕੀ 'ਚ ਬਖਸ਼ ਲਵੇ ਤੇ ਮੈਂ ਇਹਨਾਂ ਨੂੰ ਇਹ ਕਹਾਂਗਾ ਥੋੜ੍ਹੀ ਜਿਹੀ ਸ਼ਰਮ ਕਰੋ ਉਹ ਆਪਣਾ ਦਿਮਾਗੀ ਇਲਾਜ ਕਰਾਓ। ਠੀਕ ਹੈ, ਅਤੇ ਗੁਫਤਾਰ ਤੋਂ ਹੀ ਬੰਦਾ ਸਾਬਤ ਕਰਦਾ ਕਿ ਮੈਂ ਕਿਸ ਗ੍ਰੇਡ ਦਾ ਆਦਮੀ ਹਾਂ। ਠੀਕ ਹੈ, ਮੈਂ ਉੱਚੀਆਂ ਸੋਚਾਂ ਦਾ ਮਾਲਕ ਹਾਂ ਜਾਂ ਮੈਂ ਪਸਤੀਆਂ 'ਚ ਗਿਰਿਆ ਹੋਇਆਂ। ਐਸੀ ਗੁਫਤਗੂ ਨਹੀਂ ਕਰਨੀ ਚਾਹੀਦੀ, ਮੈਨੂੰ ਬਹੁਤ ਤਕਲੀਫ ਹੈ ਔਰ ਖੁਸ਼ੀ ਵੀ ਹੈ ਕਿ ਇਹਨਾਂ ਦੇ ਗ੍ਰੇਡ ਦਾ ਪਤਾ ਲੱਗ ਗਿਆ ਕਿ ਡੇਕੂ ਬੰਦੇ ਨੇ। ਅੱਛਾ ਅੱਛਾ, ਬਹੁਤ ਸ਼ੁਕਰੀਆ ਬਾਬਾ ਸਾਹਿਬ, ਟਾਈਮ ਦੀ ਕਮੀ, ਗੁਫਤਗੂ ਸਵਾਲਾਤ ਬੜੇ ਸਨ ਲੇਕਿਨ ਟਾਈਮ ਸਾਡਾ ਬਹੁਤ ਕਮ ਹੁੰਦਾ। ਫਿਰ ਇਨਸ਼ਾਅੱਲਾ, ਫਿਰ ਇਨਸ਼ਾਅੱਲਾ ਨਸ਼ੀਸ ਅਸੀਂ ਰੱਖਾਂਗੇ ਅੱਜ ਦੀ। ਬਹੁਤ ਸ਼ੁਕਰੀਆ ਜੀ ਨਾਜ਼ਰੀਨ, ਤੁਸੀਂ ਇਹਨਾਂ ਦੀ ਗੁਫਤਗੂ ਸੁਣੀ, ਇੱਕ ਮਿਸਾਲ ਵੀ ਉਹਨਾਂ ਨੇ ਦਿੱਤੀ ਜਿਹੜੀ ਬੜੀ ਪਸੰਦੀਦਾ ਸਾਡੀ, ਔਰ ਇਸ ਹਵਾਲੇ ਨਾਲ ਹਕੂਮਤ ਦੀ ਕਾਰਕਰਦਗੀ ਨੂੰ ਵੀ ਉਹਨਾਂ ਨੇ ਦੱਸਿਆ ਜਿਸ ਤਰ੍ਹਾਂ ਕੌਨਫੀਡੈਂਟ ਨੇ ਉਹ ਇਸ ਦਫ਼ਾ ਵੀ PTI ਨੂੰ ਸ਼ਿਕਸਤ ਦੇਣ ਦੀ ਔਰ ਕਾਰਕਰਦਗੀ ਨੂੰ ਉਹ ਕਹਿੰਦੇ ਨੇ ਕਿ ਬਿਲਕੁਲ ਨਿਕੰਮੇ ਪੂਅਰ ਨੇ, ਅਸੀਂ ਇਸ ਵਾਸਤੇ ਇਬਰਤਨਾਕ ਸ਼ਿਕਸਤ ਦੇਵਾਂਗੇ। ਮਰੀਅਮ ਸਾਹਿਬਾ ਦੀ ਵਾਰੀ ਵੀ ਲੋਕ ਰਿਕਾਰਡ ਆਉਣਗੇ, ਜਮ੍ਹਾਂ ਹੋਣਗੇ ਉਹਨਾਂ ਦੇ ਇਸਤਕਬਾਲ ਵਾਸਤੇ। ਇਸ ਸਾਰੀ ਗੁਫਤਗੂ ਦੇ ਉੱਤੇ ਤੁਸੀਂ ਕੀ ਆਪਣੀ ਰਾਏ ਰੱਖਦੇ ਹੋ? ਆਪਣੀ ਰਾਏ ਦਾ ਇਜ਼ਹਾਰ ਕਮੈਂਟਸ 'ਤੇ ਜ਼ਰੂਰ ਕਰਿਆ ਜੇ। ਇਹਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ, ਅੱਲਾ ਹਾਫਿਜ਼। ਬਹੁਤ ਸ਼ੁਕਰੀਆ, ਪੰਜਾਬੀ 'ਚ ਬੜਾ ਮੁਸ਼ਕਲ ਰਿਹਾ ਹੈ।